ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮਾਈ ਨੇਮ ਇਜ਼ ਅਮਨ ਸੰਧੂ ਐਂਡ ਵੈਲਕਮ ਬੈਕ ਟੂ ਮਾਈ ਚੈਨਲ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਡਿਸਕਸ ਕਰਾਂਗੇ ਕਿਊ ਕਾਰਡ ਨੰਬਰ 62 ਅ ਨਿਊ ਈਅਰ ਰੈਜ਼ੋਲੂਸ਼ਨ ਦੈਟ ਯੂ ਮੇਡ। ਬਿਫੋਰ ਵੀ ਬਿਗਨ ਇਹ ਆਪਾਂ ਅੱਜ ਸੀਕੁਐਂਸ ਤੋਂ ਹਟ ਕੇ ਕਿਊ ਕਾਰਡ ਚੂਜ਼ ਕੀਤਾ ਤੇ ਉਹਦੀ ਵੀਡੀਓ ਬਣਾ ਰਹੇ ਹਾਂ। I did that because of some special requests made by several students. ਉਹਨਾਂ ਦੇ ਮੈਸੇजेस ਆਏ ਹੋਏ ਸੀ ਐਂਡ I even got some calls ਜਿਹਦੇ ਕਰਕੇ ਹੋਰ ਵੀ ਕਈ ਰਿਕੁਐਸਟ ਹੈਗੀਆਂ but we're gonna start with this one. So before we begin the video, I'd like to give you the meaning of resolution. Resolution is basically a self-promise that we make in order to bring about some good change in ourselves, in our life. So that is what basically a resolution is, right? So let's not waste any more time and start the cue card. Latest cue card number 62. Describe a resolution that you made in the new year. ਇਹਦੇ ਜੋ questions ਹੈ first one is what is the resolution or resolution ਉਹ ਜਿਹੜਾ promise ਹੈ self promise ਹੈ ਉਹ ਕੀ ਹੈ why you made this resolution ਇਹ resolution ਤੁਸੀਂ ਕਿਉਂ ਕੀਤੀ ਜਾਂ ਬਣਾਈ how did you complete it ਇਸ ਚੀਜ਼ ਨੂੰ complete ਕਿਵੇਂ ਕੀਤਾ and how you felt about it ਤੇ overall feeling ਇਸ resolution ਨੂੰ ਲੈ ਕੇ what was it. So moving on to the first paragraph. So the introduction. In this introduction, ਆਪਾਂ ਇਹਦੇ ਵਿੱਚ ਜਿਹੜਾ question ਹੈ what is the resolution along with some general introduction ਆਪਾਂ include ਕਰਾਂਗੇ. So let's start. Taking up New Year resolutions with great expectations and eagerness is quite common to all. However, not all people stick to their resolutions and generally end up wasting the entire year in the similar way as usual. ਸੋ ਫਸਟ ਟੂ ਲਾਈਨਸ ਉਹਦੇ 'ਚ ਗੱਲ ਕੀਤੀ ਹੈ ਵੀ ਜਿਹੜੀਆਂ ਨਿਊ ਈਅਰ ਦੀਆਂ ਰੈਜ਼ੋਲੂਸ਼ਨਸ ਹੈ ਹਰ ਕੋਈ ਬੰਦਾ ਉਹਨਾਂ ਨੂੰ ਬਹੁਤ ਵੱਡੀਆਂ ਐਕਸਪੈਕਟੇਸ਼ਨਸ ਅਤੇ ਬੜੇ ਹੀ ਈਗਰਨੈਸ ਦੇ ਨਾਲ ਟੇਕਅਪ ਕਰਦਾ ਹੈ। ਇਹ ਬਹੁਤ ਕਾਮਨ ਹੈ ਸਾਰਿਆਂ ਦੇ ਵਿੱਚ ਚੀਜ਼ ਬਟ ਨਾਟ ਐਵਰੀਬਡੀ ਹਰ ਕੋਈ ਬੰਦਾ ਉਸ ਰੈਜ਼ੋਲੂਸ਼ਨ ਦੇ ਨਾਲ ਜ਼ਿਆਦਾਤਰ ਸਟਿਕ ਨਹੀਂ ਕਰ ਪਾਉਂਦਾ ਅਤੇ ਕੀ ਹੁੰਦਾ ਉਹ ਫਿਰ ਉਸੇ ਪੁਰਾਣੇ ਰੂਟੀਨ ਦੇ ਵਿੱਚ ਆਪਦੇ ਆਪ ਦੇ ਰੂਟੀਨ ਦੇ ਵਿੱਚ ਢਲ ਜਾਂਦੇ ਆ ਅਤੇ ਉਹਨਾਂ ਦਾ ਜਿਹੜਾ ਸਾਰਾ ਸਾਲ ਹੈ ਉਹ ਐਜ਼ ਇਟ ਇਜ਼ ਫਿਰ ਕੰਟੀਨਿਊ ਹੋ ਜਾਂਦਾ ਹੈ। This year, even I made a resolution, and so far it is going good. ਇਹ 'ਚ ਆਪਾਂ ਅੱਗੇ ਗੱਲ ਕੀਤੀ ਹੈ ਕਿ ਇਸ ਸਾਲ ਮੈਂ ਵੀ ਇੱਕ ਰੈਜ਼ੋਲੂਸ਼ਨ ਬਣਾਈ ਅਤੇ ਇਹ ਰੈਜ਼ੋਲੂਸ਼ਨ so far that means ਹੁਣ ਤੱਕ ਬਹੁਤ ਵਧੀਆ ਜਾ ਰਹੀ ਹੈ। My New Year resolution was to limit the use of mobile phone. ਤੇ ਮੇਰੀ ਰੈਜ਼ੋਲੂਸ਼ਨ ਕਿਹੜੀ ਸੀ? What is the resolution? So that resolution is to limit the use of mobile phone. ਹੁਣ ਕਈ ਜਿਹੜੇ ਥੋੜ੍ਹਾ ਜਿਹਾ ਇੰਟਰਮੀਡੀਏਟ ਲੈਵਲ ਤੋਂ ਘੱਟ ਦੇ ਬੱਚੇ ਹੈ ਸੋ ਉਹ ਜੇਕਰ ਇਸ ਇੰਟਰੋਡਕਸ਼ਨ ਨੂੰ ਨਹੀਂ ਕਾਪੀ ਕਰ ਪਾ ਰਹੇ ਜਾਂ ਨਹੀਂ ਯਾਦ ਕਰ ਪਾ ਰਹੇ ਸੋ ਦੇ ਡੋਂਟ ਹੈਵ ਟੂ ਵਰੀ ਦੇ ਕੈਨ ਸਟਾਰਟ ਡਾਇਰੈਕਟਲੀ ਫਰੋਮ ਦ ਕਿਊ ਕਾਰਡ। ਉੱਥੇ ਆਪਾਂ ਥੋੜ੍ਹੀ ਜਿਹੀ ਗੱਲ ਕਰ ਸਕਦੇ ਐਂਡ ਦੇ ਕੈਨ ਡਾਇਰੈਕਟਲੀ ਸਟਾਰਟ ਫਰੋਮ ਦ ਕਿਊ ਕਾਰਡ ਵਟ ਐਵਰ ਦ ਰੈਜ਼ੋਲੂਸ਼ਨ ਵਾਜ਼। ਸੋ ਮਾਈ ਨਿਊ ਈਅਰ ਰੈਜ਼ੋਲੂਸ਼ਨ ਵਾਜ਼ ਟੂ ਲਿਮਿਟ ਦ ਯੂਜ਼ ਆਫ ਮੋਬਾਈਲ ਫੋਨ। ਬੇਸਿਕਲੀ just like many other people, I have had a phone addiction, which at one point had reached to such an extent that I began wasting my golden hours playing games, scrolling social media and watching movies. ਉਹਨੇ 'ਚ ਮੈਂ ਗੱਲ ਕੀਤੀ ਹੈ ਕਿ ਬਹੁਤ ਸਾਰੇ ਲੋਕਾਂ ਦੀ ਤਰ੍ਹਾਂ ਮੇਰੇ ਵਿੱਚ ਵੀ ਇੱਕ ਐਡਿਕਸ਼ਨ ਸੀ ਉਹ ਸੀ ਮੋਬਾਈਲ ਫੋਨ ਨੂੰ ਯੂਜ਼ ਕਰਨ ਦੀ ਅਤੇ ਇਹ ਐਡਿਕਸ਼ਨ ਕਰਦਿਆਂ ਇਸ ਪੁਆਇੰਟ 'ਤੇ ਰੀਚ ਕਰ ਚੁੱਕੀ ਸੀ ਕਿ ਮੇਰੇ ਜਿਹੜੇ ਗੋਲਡਨ ਆਵਰਸ ਹੈ ਮੇਰੀ ਜਿਹੜੀ ਸਪੈਸ਼ਲ ਟਾਈਮ ਹੈ ਜਿਹੜਾ ਮੇਰਾ ਉਹ ਮੈਂ ਸਿਰਫ ਗੇਮਸ ਖੇਡ ਕੇ ਜਾਂ ਸੋਸ਼ਲ ਮੀਡੀਆ ਨੂੰ ਬਰਾਊਜ਼ ਕਰਕੇ ਜਾਂ ਸਕਰੋਲ ਕਰਕੇ ਜਾਂ ਮੂਵੀਜ਼ ਦੇਖ ਕੇ ਹੀ ਵੇਸਟ ਕਰ ਰਿਹਾ ਸੀ। ਲੈਟਸ ਮੂਵ ਔਨ ਟੂ ਦ ਨੈਕਸਟ ਸਲਾਈਡ। ਵਾਈ ਆਈ ਮੇਡ ਦਿਸ ਰੈਜ਼ੋਲੂਸ਼ਨ। ਕੁਛ ਪਾਰਟ ਆਪਾਂ ਇਸ ਕੁਐਸਚਨ ਦਾ ਪਿਛਲੇ ਦੇ ਵਿੱਚ ਕਵਰ ਕਰ ਲਿਆ ਉਹਦੇ ਜਿੱਥੇ ਆਪਾਂ ਗੱਲ ਕੀਤੀ ਸੀ ਕਿ ਹਾਂ ਵੀ ਵਾਈ ਆਈ ਮੇਡ ਦਿਸ ਬਿਕੋਜ਼ ਆਈ ਵਾਜ਼ ਵੇਸਟਿੰਗ ਮਾਈ ਗੋਲਡਨ ਆਵਰਸ ਪਲੇਇੰਗ ਗੇਮਸ ਸਕਰੋਲਿੰਗ ਸੋਸ਼ਲ ਮੀਡੀਆ ਐਂਡ ਵਾਚਿੰਗ ਮੂਵੀਜ਼। ਕੁਛ ਆਪਾਂ ਗਾਣੇ ਦੇ ਵਿੱਚ ਗੱਲ ਕਰਦੇ ਹਾਂ ਵਾਈ ਆਈ ਮੇਡ ਦਿਸ ਰੈਜ਼ੋਲੂਸ਼ਨ। ਹੁਣ ਗੱਲ ਕੀ ਸੀ ਵੀ ਟਾਈਮ ਤਾਂ ਆਪਾਂ ਵੇਸਟ ਕਰ ਹੀ ਰਹੇ ਸੀ ਬਟ ਉਹਦਾ ਇੰਪੈਕਟ ਕੀ ਪੈ ਰਿਹਾ ਸੀ। ਇਟਸ ਐਡਵਰਸ ਇੰਪੈਕਟ। ਐਡਵਰਸ ਹੁੰਦਾ ਬਹੁਤ ਮਾੜਾ ਇੰਪੈਕਟ ਹੁੰਦਾ ਰਿਜ਼ਲਟ। ਇਟਸ ਐਡਵਰਸ ਇੰਪੈਕਟ ਵਾਜ਼ ਸੀਨ ਔਨ ਮਾਈ ਗ੍ਰੇਡਸ ਐਂਡ ਬਿਹੇਵੀਅਰ। ਇਹਦਾ ਜਿਹੜਾ ਮਾੜਾ ਪ੍ਰਭਾਵ ਹੈ ਬੁਰਾ ਪ੍ਰਭਾਵ ਆ ਉਹ ਮੇਰੇ ਗ੍ਰੇਡਸ ਮਤਲਬ ਮੇਰੀ ਸਟੱਡੀਜ਼ ਦੇ ਮੇਰੇ ਰਿਜ਼ਲਟ ਦੇ ਉੱਤੇ ਅਤੇ ਮੇਰੇ ਬਿਹੇਵੀਅਰ ਦੇ ਉੱਤੇ ਸ਼ੋ ਹੋਣ ਲੱਗ ਗਿਆ ਸੀ। ਆਲਮੋਸਟ ਮਾਈ ਹੋਲ ਫੈਮਿਲੀ ਵਾਜ਼ ਅਪਸੈਟ ਬਿਕੋਜ਼ ਆਫ ਮਾਈ ਲੋ ਗ੍ਰੇਡਸ ਐਂਡ ਦੈਨ I realized that it is a high time to quit this habit of mine.
मेरी जिहड़ी सारी फैमिली है वो मेरी इस एडिक्शन तो लैके अपसैट सी बिकॉज वो करके मेरे ग्रेड्स बहुत घट गए सी ते उस टाइम ते मैनू ये रियलाइज़ होया दैट इट्स अ हाई टाइम या इनू आपां कह सकते हैं इट इज़ अबाउट टाइम या इट वॉज द राइट टाइम टू क्विट दिस हैबिट ऑफ माइंड phrase. So finally I decided to put a full stop to it. Full stop मतलब to put an end, किसी चीज़ नू बंद करना, ख़त्म करना. So finally I decided to put a full stop to it and take control of my life in order to have a better and brighter future. So उस टाइम ਦੇ ਉੱਤੇ ਆ ਕੇ ਮੈਂ ਡਿਸਾਈਡ ਕੀਤਾ ਕਿ ਹੁਣ ਮੈਨੂੰ ਇਸ ਚੀਜ਼ ਨੂੰ ਘਟਾਉਣਾ ਜਾਂ ਬੰਦ ਕਰਨਾ ਚਾਹੀਦਾ ਹੈ ਤੇ ਮੈਨੂੰ ਆਪਦੀ ਲਾਈਫ ਦਾ ਕੰਟਰੋਲ ਆਪਦੇ ਹੱਥ 'ਚ ਲੈਣਾ ਚਾਹੀਦਾ ਹੈ ਤਾਂ ਜੋ ਮੈਂ ਇੱਕ ਬੈਟਰ ਤੇ ਬ੍ਰਾਈਟਰ ਫਿਊਚਰ ਬਣਾ ਸਕਾਂ. ਟੂ ਬੀ ਓਨੈਸਟ, ever since I stopped using my smartphone in my leisure time, I am feeling much more undisturbed now than before. ਅਸਲ ਦੇ ਵਿੱਚ ਓਨੈਸਟੀ ਦੇ ਨਾਲ ਜੇ ਮੈਂ ਗੱਲ ਕਰਾਂ, ਜਦੋਂ ਤੋਂ ਮੈਂ ਇਹ ਫ਼ੋਨ ਯੂਜ਼ ਕਰਨਾ ਘੱਟ ਕੀਤਾ ਉਸ ਟਾਈਮ ਤੋਂ ਲੈ ਕੇ ਮੇਰੀ ਜਿਹੜੀ ਹੁਣ ਦੀ ਜ਼ਿੰਦਗੀ ਹੈ ਪਹਿਲਾਂ ਦੀ ਜ਼ਿੰਦਗੀ ਨਾਲੋਂ ਘੱਟ ਡਿਸਟਰਬਡ ਹੈ. In the next slide we will cover the second question, that how did you complete it. ਇਸ ਐਡਿਕਸ਼ਨ ਨੂੰ ਰੋਕਣ ਦੇ ਲਈ ਜਿਹੜੀ ਆਪਣੀ ਰੈਜ਼ੋਲੂਸ਼ਨ ਸੀ ਉਹਨੂੰ ਆਪਾਂ ਕੰਪਲੀਟ ਕਿਵੇਂ ਕੀਤਾ. Earlier, ਥੋੜ੍ਹੀ ਜਿਹੀ ਬੈਕ ਸਟੋਰੀ, I used to be on my phone until late night hours. ਪਹਿਲਾਂ ਕੀ ਹੁੰਦਾ ਸੀ, ਮੈਂ ਆਪਦੇ ਫੋਨ 'ਤੇ ਬਹੁਤ ਦੇਰ ਰਾਤ ਤੱਕ ਆਪਦਾ ਫੋਨ ਯੂਜ਼ ਕਰਦਾ ਸੀ. But since I have made this promise to myself, I have changed my schedule to early. ਬਟ ਜਦੋਂ ਤੋਂ ਮੈਂ ਆਪਦੇ ਆਪਣਾ ਇਹ ਪ੍ਰੋਮਿਸ ਕੀਤਾ, ਮੈਂ ਆਪਦਾ ਸਕੈਜੂਲ ਦੇ ਵਿੱਚ ਕਈ ਚੇਂਜਸ ਲੈ ਕੇ ਆਉਂਦਾ. ਉਹਦੇ ਵਿੱਚ ਮੈਂ ਕੀ ਕੀਤਾ, ਸਕੈਜੂਲ ਦੇ ਵਿੱਚ ਮੈਂ ਇਹ ਕੀਤਾ ਵੀ ਹਾਂ ਆਈ ਐਮ ਗੋ अर्ਲੀ ਟੂ ਬੈਡ ਐਂਡ ਆਮ ਗੋਨਾ ਵੇਕ ਅਪ अर्ਲੀ ਟੂ, ਐਂਡ ਅਲੋਂਗ ਵਿਦ ਦਿਸ ਟੂ ਸਟੇ ਵਿਗਰਸ ਐਂਡ ਬਿਜ਼ੀ. ਵਿਗਰਸ ਹੁੰਦਾ ਚੁਸਤ ਅਤੇ ਬਿਜ਼ੀ ਰਹਿਣ ਦੇ ਲਈ, ਹੈ ਨਾ ਵੀ ਉਹਦੇ 'ਚ ਕੀ ਹੈ, ਮੈਂ ਆਪਦੇ ਸਕੈਜੂਲ ਦੇ ਵਿੱਚ ਕੁਛ ਚੇਂਜਸ ਕੀਤੀਆਂ ਅਤੇ ਉਹਦੇ 'ਚ ਕੀ ਹੈ, ਮਤਲਬ ਮੈਂ ਜਲਦੀ ਸੌਣਾ ਅਤੇ ਜਲਦੀ ਉੱਠਣਾ ਸ਼ੁਰੂ ਕਰ ਦਿੱਤਾ. ਐਂਡ ਅਪਾਰਟ ਫਰੋਮ ਦੈਟ, ਚੁਸਤ ਅਤੇ ਬਿਜ਼ੀ ਰਹਿਣ ਦੇ ਲਈ ਆਈ ਹੈਵ ਈਵਨ ਸਟਾਰਟਿਡ ਪਲੇਇੰਗ ਫਿਜ਼ੀਕਲ ਸਪੋਰਟਸ ਵਿਦ ਫਰੈਂਡਸ. ਉਹਦੇ ਕਰਕੇ ਮਤਲਬ ਚੁਸਤ ਦਰੁਸਤ ਅਤੇ ਬਿਜ਼ੀ ਰਹਿਣ ਦੇ ਲਈ ਮੈਂ ਕੀ ਕੀਤਾ, ਫਿਜ਼ੀਕਲ ਸਪੋਰਟਸ ਖੇਡਣੀਆਂ ਸ਼ੁਰੂ ਕਰ ਦਿੱਤੀਆਂ ਆਪਦੇ ਫਰੈਂਡਸ ਦੇ ਨਾਲ. ਆਲਸੋ ਆਈ ਸਵਿਚ ਆਫ ਮਾਈ ਫੋਨ ਐਟ ਸ਼ਾਰਪ 10 PM ਐਂਡ ਹਿਟ ਦ ਬੈਡ ਮਤਲਬ ਗੋ ਟੂ ਸਲੀਪ. ਹੋਰ ਤਾਂ ਹੋਰ ਮੈਂ ਕੀ ਕੀਤਾ ਹੋਇਆ, ਮੈਂ ਆਪਦਾ ਜਿਹੜਾ ਫੋਨ ਹੈ ਸ਼ਾਰਪ 10 ਵਜੇ ਬੰਦ ਕਰ ਦਿੰਦਾ ਅਤੇ ਉਸ ਤੋਂ ਬਾਅਦ ਮੈਂ ਚੈਨ ਦੀ ਨੀਂਦ ਸੌਂ ਜਾਂਦਾ. ਵਿਚ ਹੈਲਪਸ ਮੀ ਟੂ, ਜਦੋਂ ਮੈਂ ਜਿਹੜਾ ਸ਼ਾਰਪ 10 ਵਜੇ ਬੰਦ ਕਰ ਦੇਣਾ ਉਹਦੇ ਨਾਲ ਹੁੰਦਾ ਕੀ ਹੈ, ਇਟ ਹੈਲਪਸ ਮੀ ਟੂ ਗੈਟ ਅ ਸਾਊਂਡ ਸਲੀਪ. ਸਾਊਂਡ ਸਲੀਪ ਮਤਲਬ ਬੈਟਰ ਸਲੀਪ, ਡੀਪ ਸਲੀਪ, ਵਧੀਆ ਚੰਗੇ ਵਾਲੀ. which helps me to get a sound sleep for 8 hours daily, which is helping my focus, retention power and performance in studies. ਉਹਦੇ ਨਾਲ ਕੀ ਹੋਇਆ, ਮੈਨੂੰ ਬਹੁਤ ਵਧੀਆ ਨੀਂਦ ਮਿਲਣ ਲੱਗ ਗਈ ਹਰ ਰੋਜ਼ ਦੀ 8 ਘੰਟਿਆਂ ਦੀ, ਜਿਹਦੇ ਨਾਲ ਕੀ ਹੈ ਪੜ੍ਹਾਈ ਦੇ ਵਿੱਚ ਮੇਰਾ ਫੋਕਸ, ਮੇਰੀ ਯਾਦ ਰੱਖਣ ਦੀ ਸ਼ਕਤੀ ਅਤੇ ਓਵਰਆਲ ਜਿਹੜੀ ਪਰਫੋਰਮੈਂਸ ਹੈ ਉਹ ਵਧੀ. Now I'm trying miscellaneous ways to fulfill this resolution such as app timers. ਤੇ ਇਸ ਰੈਜ਼ੋਲੂਸ਼ਨ ਨੂੰ ਫੁੱਲ ਐਕਸਟੈਂਟ ਤੱਕ ਲੈ ਕੇ ਜਾਣ ਦੇ ਲਈ ਜਾਂ ਉਹਦੇ ਵਿੱਚ ਫੋਕਸਡ ਰਹਿਣ ਦੇ ਲਈ ਮੈਂ ਐਪ ਟਾਈਮਰਸ ਵਰਗੀਆਂ ਹੈ ਨਾ ਕੁਛ ਚੀਜ਼ਾਂ ਇਹ ਯੂਜ਼ ਕਰਨੀਆਂ ਸ਼ੁਰੂ ਕੀਤੀਆਂ, ਜਿਹਦੇ ਨਾਲ ਮੈਨੂੰ ਪਤਾ ਲੱਗ ਜਾਏ ਵੀ ਇਫ ਆਈ ਹੈਵ ਬਿਨ ਔਨ ਐਨੀ ਆਫ ਦੀ ਐਪਲੀਕੇਸ਼ਨਸ ਫॉर ਟੂ ਲੌਂਗ, ਕਿਸੇ ਐਪਲੀਕੇਸ਼ਨ ਦੇ ਉੱਤੇ ਜੇਕਰ ਮੈਂ ਜ਼ਿਆਦਾ ਟਾਈਮ ਲਗਾ ਰਿਹਾ ਹੈ ਦੈਨ ਇਟ ਵਿਲ ਗਿਵ ਮੀ ਅ ਸਿਗਨਲ, ਤਾਂ ਜੋ ਫਿਰ ਮੈਂ ਉਸ ਐਪਲੀਕੇਸ਼ਨ ਨੂੰ ਬੰਦ ਕਰਕੇ ਅਤੇ ਆਪਦੀ ਐਡਿਕਸ਼ਨ 'ਤੇ ਕੰਟਰੋਲ ਕਰ ਸਕਾਂ. ਸੋ ਟੂ ਬੀ ਕੰਟੀਨਿਊਡ, ਲੈਟਸ ਸੇ what it has to say. How I felt. Like every other addiction, it was a bit hard for me to overcome this. ਹਰ ਇੱਕ ਐਡਿਕਸ਼ਨ ਦੀ ਤਰ੍ਹਾਂ ਇਹ ਮੇਰੇ ਲਈ ਵੀ ਬੜਾ ਔਖਾ ਸੀ ਇਸ ਐਡਿਕਸ਼ਨ ਤੋਂ ਓਵਰਕਮ ਹੋਣਾ. Bit hard for me to overcome this one. Also, as I would have trouble sleeping at night. ਮੇਰੇ ਲਈ ਜ਼ਿਆਦਾ ਔਖਾ ਕਿਉਂ ਸੀ, ਕਿਉਂਕਿ ਰਾਤ ਨੂੰ ਜ਼ਿਆਦਾਤਰ ਲੇਟ ਤੱਕ ਫੋਨ ਵੇਖਣ ਦੀ ਆਦਤ ਸੀ, ਜਿਹਦੇ ਕਰਕੇ ਕੀ ਹੈ ਆਈ ਵੁੱਡ ਹੈਵ ਟਰਬਲ ਸਲੀਪਿੰਗ ਐਟ ਨਾਈਟ, ਮੈਨੂੰ ਬੜੀ ਮੁਸ਼ਕਿਲ ਹੁੰਦੀ ਸੀ ਰਾਤ ਨੂੰ ਸੌਣ ਦੇ ਲਈ. ਬਟ ਨਾਓ ਆਈ ਮੈਡੀਟੇਟ ਫॉर ਹਾਫ ਐਨ ਆਵਰ ਟੂ ਰਿਲੈਕਸ ਮਾਈ ਮਾਈਂਡ ਬਿਫੋਰ ਸਲੀਪਿੰਗ. ਬਟ ਹੁਣ ਉਸ ਚੀਜ਼ ਨੂੰ ਮੈਂ ਕਿਸ ਚੀਜ਼ ਦੇ ਨਾਲ ਸਵੈਪ ਕੀਤਾ, ਰਾਦਰ ਦੈਨ ਯੂਜ਼ਿੰਗ ਫੋਨ ਆਈ ਟਰਾਈ ਟੂ ਮੈਡੀਟੇਟ. ਅੱਧੇ ਘੰਟੇ ਦੇ ਲਈ ਮੈਂ ਮੈਡੀਟੇਟ ਕਰਦਾ. ਮੈਡੀਟੇਟ ਕਰਨ ਦੇ ਨਾਲ ਕੀ ਹੈ ਸਾਰੇ ਦੇ ਸਾਰੇ ਜਿਹੜੇ ਆਪਣੇ ਨੈਗੇਟਿਵ ਥਾਟਸ ਆ ਮਾਈਂਡ ਦੇ ਵਿੱਚੋਂ ਆਊਟ ਹੋ ਜਾਂਦੇ ਆ ਅਤੇ ਬਹੁਤ ਜ਼ਿਆਦਾ ਰਿਲੈਕਸ ਫੀਲ ਕਰਦਾ. ਉਹਦੇ ਨਾਲ ਕੀ ਨੀਂਦ ਜਲਦੀ ਆ ਜਾਂਦੀ ਹੈ. ਨਾਓ ਇੰਸਟੈਡ ਆਫ ਵੇਸਟਿੰਗ ਆਵਰਸ ਔਨ ਮਾਈ ਫੋਨ
I have started stepping out of the house more and gaining newer experiences. Stepping out of the house more मतलब ਘਰ ਤੋਂ ਬਾਹਰ ਥੋੜ੍ਹਾ ਜਿਹਾ ਨਿਕਲਣਾ ਮੈਂ ਜ਼ਿਆਦਾ ਵਧਾ ਦਿੱਤਾ ਹੈ। ਅਦਰਵਾਈਜ਼ ਫੋਨ ਲੈ ਕੇ ਤੇ ਕੋਨੇ ਦੇ ਵਿੱਚ ਬੈਠੇ ਰਹਿੰਦੇ ਹੁੰਦੇ ਸੀ। ਹੁਣ ਕੀ ਹੈ, ਨਾਓ ਇੰਸਟੈਡ ਆਫ ਵੇਸਟਿੰਗ ਆਵਰਸ ਔਨ ਮਾਈ ਫੋਨ, ਆਪਦੇ ਫੋਨ ਦੇ ਉੱਤੇ ਘੰਟਿਆਂ ਬੱਧੀ ਸਮਾਂ ਜਿਹੜਾ ਮੇਰਾ ਬਰਬਾਦ ਕਰਨ ਨਾਲੋਂ ਮੈਂ ਕੀ ਹੈ ਘਰ ਤੋਂ ਬਾਹਰ ਜਾਣਾ ਸ਼ੁਰੂ ਕਰ ਦਿੱਤਾ। ਆਈ ਹੈਵ ਸਟਾਰਟਡ ਸੋਸ਼ਲਾਈਜ਼ਿੰਗ ਮੋਰ, ਮੈਂ ਹੋਰ ਨਵੇਂ ਲੋਕਾਂ ਨੂੰ ਮਿਲਣਾ ਸ਼ੁਰੂ ਕਰ ਦਿੱਤਾ, ਆਪਦੇ ਫਰੈਂਡਸ ਦੇ ਨਾਲ ਬਾਹਰ ਅੰਦਰ ਜਾਣਾ ਸ਼ੁਰੂ ਕਰ ਦਿੱਤਾ, ਜਿਹਦੇ ਨਾਲ ਨਵੇਂ ਐਕਸਪੀਰੀਅੰਸਿਸ ਲਾਈਫ ਦੇ ਮੈਂ ਗੇਨ ਕਰਨੇ ਸ਼ੁਰੂ ਕਰ ਦਿੱਤੇ ਆ। all of this has helped me in every sphere of my life, every sphere मतलब every aspect, ਸਭ ਪਾਸੇ ਇਹ ਸਾਰੀਆਂ ਚੀਜ਼ਾਂ ਨੇ ਮੈਨੂੰ ਮੇਰੀ ਜ਼ਿੰਦਗੀ ਦੇ ਹਰੇਕ ਸਫੇਅਰ ਦੇ ਵਿੱਚ ਹਰੇਕ ਫਰੰਟ ਦੇ ਵਿੱਚ ਬਹੁਤ ਜ਼ਿਆਦਾ ਹੈਲਪ ਕੀਤਾ। ਐਂਡ ਆਈ ਹੋਪ that I will be able to continue this habit of mine in the coming times too। ਤੇ ਮੈਂ ਇਹ ਹੋਪ ਕਰਦਾ, ਇਹ ਆਸ ਕਰਦਾ ਕਿ ਇਸ ਹੈਬਿਟ ਨੂੰ ਮੈਂ ਆਉਣ ਵਾਲੇ ਸਮੇਂ ਦੇ ਵਿੱਚ ਜਾਂ ਥਰੂ ਆਊਟ ਦੀ ਈਅਰ ਕੰਟੀਨਿਊ ਕਰ ਪਾਊਂਗਾ। ਸੋ ਦੈਟ ਇਜ਼ ਦੀ ਐਂਡ ਆਫ ਆਵਰ ਕਿਊ ਕਾਰਡ। ਸੋ ਹੈਪੀ ਲਰਨਿੰਗ। ਸੋ ਸਟੂਡੈਂਟਸ, ਇਹ ਸੀ ਅੱਜ ਦੇ ਕਿਊ ਕਾਰਡ ਦਾ 9 ਬੈਂਡ ਸਕੋਰ ਆਨਸਰ ਐਂਡ ਆਈ ਹੋਪ ਤੁਹਾਨੂੰ ਇਹ ਆਨਸਰ ਵਧੀਆ ਲੱਗਿਆ ਹੋਵੇਗਾ। ਅਤੇ ਅਪਾਰਟ ਫਰੋਮ ਦਿਸ ਇਹ ਆਪਣਾ ਆਊਟ ਆਫ ਸੀਕੁਐਂਸ ਇੱਕ ਕਿਊ ਕਾਰਡ ਦਾ ਆਨਸਰ ਸੀ। ਸੋ ਕੱਲ੍ਹ ਨੂੰ ਦੁਬਾਰਾ ਫੇਰ ਵੀ ਗੋਣਾ ਗੋ ਬੈਕ ਟੂ ਸੀਕੁਐਂਸ ਨੰਬਰ 4 ਕਿਊ ਕਾਰਡ ਦੀ ਵੀਡੀਓ ਮੈਂ ਆਪਣੇ ਚੈਨਲ 'ਤੇ ਪੋਸਟ ਕਰੂੰਗਾ। ਸਿਰਫ ਸਪੀਕਿੰਗ ਮੋਡਿਊਲ ਨਹੀਂ, ਬਹੁਤ ਸਾਰੇ ਸਟੂਡੈਂਟਸ ਨੇ ਮੈਨੂੰ ਰੀਡਿੰਗ ਅਤੇ ਰਾਈਟਿੰਗ ਨੂੰ ਲੈ ਕੇ ਵੀ ਬਹੁਤ ਸਾਰੀਆਂ ਰਿਕੁਐਸਟ ਕੀਤੀਆਂ ਹੋਈਆਂ ਅਤੇ ਬਹੁਤ ਹੀ ਜਲਦ ਮੈਂ ਆਪਣੇ ਚੈਨਲ ਦੇ ਉੱਤੇ ਉਹਨਾਂ ਮੋਡਿਊਲਸ ਦੇ ਰਿਲੇਟਿਡ ਵੀ ਵੀਡੀਓਜ਼ ਪੋਸਟ ਕਰੂੰਗਾ। ਅਤੇ ਅਪਾਰਟ ਫਰੋਮ ਦੈਟ ਇਫ ਯੂ ਹੈਵ ਐਨੀ ਮੋਰ ਕੁਇਰੀਜ਼ ਆਲਵੇਜ਼ ਫੀਲ ਫਰੀ ਟੂ ਕੰਟੈਕਟ, you can call me or you can leave your feedback in the comment section below. I'm always happy to help. Stay tuned to our channel and happy learning. See you in the next video.